ਹੁਣ ਨਵਾਂ ਫਾਰਮੂਲਾ ਫੇਲ ਕਿੱਥੇ ਹੋਇਆ ਬੰਦੇ ਨੂੰ ਚਾਰ ਬੱਕਰੀਆਂ ਦਿੱਤੀਆਂ ਚਾਰੋਂ ਹੀ ਖਾਲੀ ਦਿੱਤੀਆਂ ਸਵਾ ਮਹੀਨੇ ਦੀਆਂ ਗੱਭਣ ਕਹਿ ਕੇ ਦਿੱਤੀਆਂ ਬੱਕਰੀਆਂ ਖਾਲੀ ਨੇ ਹੁਣ ਉਹ ਬੰਦਾ ਆਸ ਚ ਖੜਾ ਰਹਿੰਦਾ ਪਹਿਲਾਂ ਤਾਂ ਤਿੰਨ ਚਾਰ ਮਹੀਨੇ ਨਵਾਂ खर्चा लाने महीने च एक बकरी ने पांच हजार खा लिया ठीक है ठीक है ना चारे बकरिया ने भी हजार हो सकता हूं ओह तू बाद हले वह बंद ने हेट च आन गिया क्रॉस कराऊ और फिर पांच महीने पांच दिन वेट करू और तीन महीने बाद फिर बचे बकरियां मिल गया उदो तक ओ बच्चा की ग्रोथ नौ नौ महीने हो अच नौ तो दस महीन का बच्चा बारह तेरह हजार रुपये दे जे चार बकरिया अठ बच्चे पैदा होंगे है एक साल बंदे का घटो घट एक लख पंद्रह हजार रुपया वापस कर दे किसी भी किते का ना तालमेल कैलकुलेशन ना बद हों ਤੁਸੀਂ ਕੀ ਖਵਾ ਰਹੇ ਹੋ ਮੰਨ ਕੇ ਕੋਈ ਲੌਗ ਬੁੱਕ ਆਪਣੀ ਬੁੱਕ ਕਿਤਾਬ ਡੇਅਰੀ ਕੋਈ ਲਾਓ ਠੀਕ ਹੈ ਸਾਡੀਆਂ ਪੰਜ ਬੱਕਰੀਆਂ ਕਿੰਨਾ ਸਾਡਾ ਮਹੀਨੇ ਦਾ ਨੀਰਾ ਲੱਗਦਾ ਕਿੰਨੀ ਸਾਡੀ ਫੀਡ ਲੱਗਦੀ ਹੈ ਠੀਕ ਹੈ ਨਾ ਔਰ ਕਿੰਨੇ ਟਾਈਪ ਦੀਆਂ ਪ੍ਰੈਗਨੈਂਟ ਨੇ ਕਦੋਂ ਸਾਡੇ ਕੋਲ ਇਹਨਾਂ ਦੀ ਇਨਕਮ ਆਉਣੀ ਹੈ ਠੀਕ ਹੈ ਸਾਰਾ ਕੁਝ ਨੋਟ ਰੱਖਣਾ ਜੀ ਰਿਕਾਰਡ ਔਰ ਅਸੀਂ ਜਿਹੜੀ ਫਰਜ਼ ਕਰ ਲਓ ਇਹਨਾਂ ਨੂੰ ਖੁਰਾਕ ਪਾਈ ਹੈ ਉਹ ਕਿੰਨੇ ਦੀ ਲੱਗੀ ਮਹੀਨੇ ਦੀ ਪਰ ਡੇ ਤੇ ਢਾਲ ਲਓ ਠੀਕ ਔਰ ਮੈਡੀਕਲ ਖਰਚਾ ਜਿਹੜਾ ਕਿੰਨਾ बकरी ने सुखा चारा खाना एक दिन नीरा एक दिन साढ़े पांच किलो तो साढ़े सात किलो तक बकरी की खुराक है पूरी प्रोपर साढ़े बजट खर्चा होना गिनना तो सानू पैना ही है ना और आने वाला जिहड़ी साढ़े कोल इनकम आउणी है सानू सारी उहदे प्रोपर तरीके नाल वंडणी पैणी है फीड दा किन्ना सी लेबर का किन्ना पिया मैडिकल ट्रीटमेंट किन्ना पिया फीड का मन के चलो किन्ना पिया सारिया चीज़ा चुनू डिवाइड करके जिहड़ी साडे कोले बाकी बच गई उहनू असी इनकम मन सकते हैं नॉर्मल बकरी बड़ा गपना मरुख कहना पांच लीटर सत्त लीटर दुध पच्ची हज़ार का मेवना पंद्रह हज़ार का स्टार्टिंग असी उत्थे नहीं लेके जानी क्यों उहे जे असी घट्टो घट्ट तीन साल काम करके उदू बाद साडी सोच बनूगी उदू पहला ज्यादा काले होके असी एडवांस पैसा लावांगे तां असी फार्म दे दायरे च रह के काम नहीं कर रहे असी अपने होश और हवास नाल काम नहीं कर रहे असी किसे फुकर पानी हवा दे गोले दा शिकार हो रहे हैं ठीक है जदों बकरी लैनी है प्रैगनेंट लो साढ़े तीन महीने तो ढाई महीने तो प्लस बकरी का पता लगता भी यह प्रैगनेंट है ठीक है दुध खारा हो जाता है दुध ड्राई करन लग जाती है बकरी और जेडे आपदी उहदी मन के चलो बच्चेदानी वाला पासा हुंदा है वह मूवमेंट भी देने लग जाता थोड़ी बहुत ही जिथों तक बंदे नूं समझ आ जाती है ये बकरी की वह कमाई है जिहड़ा कह दिया भी वर्ल्ड की कोई बैंक नहीं जिहड़ी बकरी नूं पैसा डबल करके एक साल च मोड़ सत श्री अकाल सारिआं नूं अपनी अज दी नवीं वीडियो विच सारे वीरां दा स्वागत आ जिहड़ी अज बई आपां वीडियो बनाउण जा रहे हां उह हैगी आ बकरी फार्म दे विच जिहड़ा खर्चा हुंदा भी उहनूं किवें घट कर सकदे आ चलो अणजाण बंदा हुंदा नवां बंदा हुंदा बकरी उह दो चार हज़ार रुपया महंगी लै लैंदा किसी दे धक्के चढ़ गया जां जिवें भी ला लो भी बकरी दो चार हज़ार रुपया महंगी आ जांदी आ पर इदू बाद जदों बकरी छोड़े फार्म दे विच आ गई उहदा ते जिहड़ा फीड दा खर्चा जां होर जो भी खर्चा फार्म दे विच हुंदा उह आपां किवें घटा सकदे आ ते उहदे बारे आपां गल्लबात करनी आ भुल्लर बई अपने नाल खड़ा वीडियो दे विच ते इहनां तों आपां पुछणा क्योंकि तुहानूं पता वी बहुत टाइम तों इहनां दा जिहड़ा फार्म आ उह वधिया ढंग नाल इह चला रहे ने ते फीड दा खर्चा वी घट आ मन के चलो सारे फार्म दा खर्चा जिहड़ा उह घट करके वधिया मुनाफा जिहड़ा उह बकरी पालन चों लै रहे ने ते आपां वी इही जानकारी लैनी आ वी जिहड़ा नवां बंदा उह किवें फार्म दा खर्चा घट कर सकदा बई
ਦੱਸਿਓ ਕਿਰਾ। ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਸਾਰਿਆਂ ਨੂੰ ਸਵਾਗਤ ਕਰਦਾ ਤੁਹਾਡਾ ਬਲੈਜ ਟੀਵੀ ਤੇ। ਜਿਉਂ ਆਇਆ ਸਾਰਿਆਂ ਦਾ ਤੇ ਸਾਰੇ ਜੁੜੇ ਰਹੋ, ਠੀਕ ਹੈ ਨਾ। ਨਵੀਂ ਨਵੀਂ ਜਾਣਕਾਰੀ ਤੁਹਾਡੇ ਸਾਡੇ ਫੇਸਬੁੱਕ ਦੇ ਜਿਹੜੇ ਪੇਜ ਹੈਗੇ ਬਲੈਤੀ ਟੀਵੀ ਔਰ ਬਲੈਤੀ ਯੂਟਿਊਬ ਚੈਨਲ ਔਰ ਆਪਣਾ ਪਰਸਨਲ ਪੇਜ ਹੈ ਜਿਵੇਂ ਭੁੱਲਰ ਗਾਊਟ ਫਾਰਮ ਅਤੇ ਭੁੱਲਰ ਗਾਊਟ ਫਾਰਮ ਨਾਂ ਅਤੇ ਫੇਸਬੁੱਕ ਪੇਜ ਹੈ, ਉਹ 'ਤੇ ਤੁਹਾਨੂੰ ਇਕੱਲੀ ਇਕੱਲੀ ਜਾਣਕਾਰੀ ਦੋਨਾਂ ਚੈਨਲਾਂ 'ਤੇ ਡੇਲੀ ਮਿਲਦੀ ਰਹੂ ਵੀ ਕੀ ਕਾਰਨ ਹੈ। ਗੱਲ ਬਈ ਬੱਕਰੀ ਕਿੱਥੇ ਤੋਂ ਲੱਗੇ ਸੀ ਆਪਾਂ, ਵੀ ਕੱਲ੍ਹ ਵੀ ਇੱਕ ਸਵਾਲ ਆਪਣਾ ਵਿੱਚ ਰਹਿ ਗਿਆ ਸੀਗਾ ਵੀ ਬੱਕਰੀ ਕਿੱਥੇ ਤੋਂ ਇਨਕਮ ਕਿਵੇਂ ਲੈਤੀ ਜਾ ਸਕਦੀ ਹੈ। ਹਾਂ, ਇਨਕਮ ਇਨਕਮ ਬਈ ਇਹ ਇਨਕਮ ਦਾ ਸੋਰਸ ਹਰ ਚੀਜ਼ ਨਾਲ ਟੱਚ 'ਚ ਰੱਖਦਾ, ਠੀਕ ਹੈ। ਇਨਕਮ ਅਸੀਂ ਉਹ ਸ਼ਬਦ ਨੂੰ ਕਹਿ ਸਕਦੇ ਹਾਂ ਵੀ ਜਿਹੜਾ ਸਾਨੂੰ ਵੱਧ ਬਚਾ ਕੇ ਦੇਊਗਾ। ਹਾਂ, ਜੇ ਬੱਚਤ ਵੱਧ, ਇਨਕਮ ਦਾ ਮਤਲਬ ਵੀ ਇਹ ਆਉਣਾ ਜਿਹੜਾ ਸਾਡੇ ਕੋਲੇ ਆਉਣਾ। ਹੁਣ ਜਿਹੜਾ ਸਾਡੇ ਗਏ ਹੋਏ ਦੇ ਵਿੱਚੋਂ ਹੀ ਪੂਰਤੀ ਕਰਕੇ ਸਾਡੇ ਕੋਲੇ ਮੁੜੇ ਹੈ, ਉਹ ਸਾਡੇ ਕੋਲੇ ਇਨਕਮ ਨਹੀਂ ਹੈਗੀ। ਇਨਕਮ ਤਾਂ ਜਿਹੜੀ ਬੱਚਤ ਆ ਉਹ ਆ, ਠੀਕ ਹੈ। ਅਤੇ ਦੂਜਾ ਨੰਬਰ ਇਹ ਹੈਗਾ ਵੀ ਪਹਿਲਾ ਨੰਬਰ ਤਾਂ ਚਲੋ ਜਿਵੇਂ ਤੁਸੀਂ ਕਿਹਾ ਬੱਕਰੀ ਚਲੋ ਮਹਿੰਗੀ ਵੀ ਲੈਤੀ ਜਾਂਦੀ ਹੈ ਹਰ ਬੰਦੇ ਨਾਲ, ਸਾਡੇ ਨਾਲ ਖੁਦ ਹੋਈਆਂ ਕੋਈ ਉਹ ਨਹੀਂ ਹੁੰਦਾ, ਜਿੰਨਾ ਜਾਣੀ ਜਿਵੇਂ ਜਾਨਵਰ ਮਹਿੰਗਾ ਵੀ ਲਿੱਤਾ ਜਾਂਦਾ, ਠੀਕ ਹੈ ਨਾ। ਮਹਿੰਗਾ ਲੈਣ ਦਾ ਇੱਕ ਤਾਂ 2-4 ਹਜ਼ਾਰ 5 ਹਜ਼ਾਰ ਮਹਿੰਗਾ ਹੋ ਗਿਆ ਬਾਈ, ਉਹ ਤਾਂ ਚਲੋ ਸੋਲਵ ਹੋ ਜਾਂਦਾ ਹੋਇਆ, ਠੀਕ ਹੈ ਨਾ। 2-4 ਹਜ਼ਾਰ 5 ਹਜ਼ਾਰ ਜਾਨਵਰ ਆਪਾਂ ਮਹਿੰਗਾ ਲੈ ਲਿਆ, ਉਹ ਤਾਂ ਸੋਲਵ ਹੋਜੂ। ਹੁਣ ਇੱਕ ਜਾਨਵਰ ਆ ਜਿਹੜਾ 15 ਹਜ਼ਾਰ ਵਾਲਾ ਤੇ ਆਪਾਂ ਲਾਈ 30 ਹਜ਼ਾਰ ਦਿੱਤਾ, 60-70 ਰੁਪਈਏ ਜਾਨਵਰ ਨੇ ਨੋਰਮਲ, ਨਵਾਂ ਬੰਦਾ 60-70 ਰੁਪਈਏ ਵੀ ਖਰਚਾ ਪਾਈ ਜਾਂਦਾ, ਠੀਕ ਹੈ, ਪਸ਼ੂ ਦੀ ਡੇਰੀ ਦੀ ਖੁਰਾਕ ਤੇ। ਹੁਣ ਤੁਸੀਂ ਇਹ ਮੰਨ ਕੇ ਚੱਲੋ ਵੀ ਉਹਦਾ ਸੂਣ ਦਾ ਪੀਰੀਅਡ ਕਿੰਨਾ, ਦੁੱਧ ਦੇਣ ਦਾ ਪੀਰੀਅਡ ਕਿੰਨਾ, ਔਰ ਲਗਾਤਾਰ ਰੈਗੂਲਰ ਜਿਹੜੀ ਉਹ 60-70 ਰੁਪਈਆਂ ਦੀ ਡੇਲੀ ਦੀ ਖੁਰਾਕ ਪੈਂਦੀ ਉਹ ਕਿੱਥੇ ਜਾਂਦੀ ਹੈ, ਠੀਕ ਹੈ। ਕਿਸੇ ਵੀ ਕਿੱਤੇ ਦਾ ਨਾ ਤਾਲਮੇਲ ਕੈਲਕੂਲੇਸ਼ਨ ਨਾਲ ਵੱਧ ਹੁੰਦਾ, ਤੁਸੀਂ ਕੀ ਖਵਾ ਰਹੇ ਹੋ। ਮੰਨ ਕੇ ਕੋਈ ਲੌਗ ਬੁੱਕ ਆਪਣੀ ਬੁੱਕ ਕਿਤਾਬ ਡੇਅਰੀ ਕੋਈ ਲਾਓ, ਠੀਕ ਹੈ, ਸਾਡੀਆਂ 5 ਬੱਕਰੀਆਂ ਕਿੰਨਾ ਸਾਡਾ ਮਹੀਨੇ ਦਾ ਨੀਰਾ ਲੱਗਦਾ, ਕਿੰਨੀ ਸਾਡੀ ਫੀਡ ਲੱਗਦੀ ਹੈ, ਠੀਕ ਹੈ ਨਾ, ਔਰ ਕਿੰਨੇ ਟਾਈਪ ਦੀਆਂ ਪ੍ਰੈਗਨੈਂਟ ਨੇ, ਕਦੋਂ ਸਾਡੇ ਕੋਲ ਇਹਨਾਂ ਦੀ ਇਨਕਮ ਆਉਣੀ ਹੈ, ਠੀਕ ਹੈ, ਸਾਰਾ ਕੁਝ ਨੋਟ ਰੱਖਣਾ ਜੀ ਰਿਕਾਰਡ। ਔਰ ਅਸੀਂ ਜਿਹੜੀ ਫਰਜ਼ ਕਰ ਲਓ ਇਹਨਾਂ ਨੂੰ ਖੁਰਾਕ ਪਾਈ ਹੈ, ਉਹ ਕਿੰਨੇ ਦੀ ਲੱਗੀ ਮਹੀਨੇ ਦੀ ਪਰ ਡੇ ਤੇ ਢਾਲ ਲਓ, ਠੀਕ, ਔਰ ਮੈਡੀਕਲ ਖਰਚਾ ਜਿਹੜਾ ਕਿੰਨਾ, ਸਾਰਾ ਕੁਛ ਨੋਟ ਕਰਨਾ, ਸਾਰਾ ਕੱਲਾ ਬਾਈ ਜੀ ਪਤਾ ਗੱਲ ਕੀ, ਬਾਣੀਆਂ ਬਣਨਾ ਪੈਣਾ। ਬੱਕਰੀ ਕਿੱਤਾ ਕੱਲੇ ਗੱਪਾਂ ਨਾਲ ਨਹੀਂ ਕੀਤਾ ਜਾਂਦਾ ਵੀ ਬੱਕਰੀ ਕਿੱਤਾ ਕਰ ਲਿਆ, ਜਦੋਂ ਤੁਹਾਨੂੰ ਆ ਗਿਆ ਤਾਂ ਇਹਦੇ ਵਰਗਾ ਸੌਖਾ ਕੋਈ ਨਹੀਂ, ਜਦੋਂ ਨਹੀਂ ਆ ਗਿਆ ਤਾਂ ਇਹਦੇ ਵਰਗਾ ਖਰਚੀਲਾ ਕੋਈ ਨਹੀਂ, ਠੀਕ ਹੈ। ਉਹ ਬੱਕਰੀ ਫਾਰਮਰਾਂ ਨੂੰ ਦੇਖ ਕੇ ਅਗਲਾ ਕਹਿੰਦਾ ਵੀ ਕਾਮਯਾਬ ਨੇ, ਉਹ 60-70 ਬੱਕਰੀਆਂ ਦਾ ਜੜ ਲਈ ਫਿਰਦੇ ਆ, ਉਹਨਾਂ ਦੀ ਖੁਰਾਕ ਤੇ ਖਰਚਾ ਨਹੀਂ ਆਉਂਦਾ, ਠੀਕ ਹੈ। ਉਹ ਚਰਵਾਹੇ ਨੇ, ਬਾਹਰ ਚਾਰ ਕੇ ਲਿਆਉਂਦੇ ਆ, ਉਹਨਾਂ ਨੇ ਪਾਈਆ ਦਾਣੇ ਪਾਤੇ, 1/2 ਕਿਲੋ ਦਾਣੇ ਪਾਤੇ ਜਾਨਵਰ ਨੂੰ ਪਾਤੇ, ਇਕੱਲਾ ਉਹ 10 ਰੁਪਈਆਂ ਦਾ ਖਰਚਾ ਉਹਨਾਂ ਦਾ 15 ਦਾ, ਉਦੋਂ ਬਾਅਦ ਉਹਨਾਂ ਨੇ ਦੁੱਧ ਆਪਣਾ ਚੋਣਾ। ਹੁਣ ਬੱਕਰੀ ਫਾਰਮ ਨੂੰ ਮੰਨ ਕੇ ਚਲੋ ਜਿਹੜੀ ਇਨਕਮ ਹੈ, ਇਨਕਮ ਦਾ ਸੋਰਸ ਕੀ ਹੈ, ਫਰਜ਼ ਕਰ ਲਓ ਸਾਡੇ ਕੋਲੇ, ਆਪਾਂ ਇੱਕ ਐਗਜ਼ਾਮਪਲ ਦੇ ਦਿੰਦੇ ਹਾਂ ਵੀ ਫਾਰਮ ਦੇ ਵਿੱਚ ਅਸੀਂ 5 ਬੱਕਰੀਆਂ ਲੈ ਗਈਆਂ, ਤਾਂ ਉਹਦਾ ਟਾਰਗੇਟ ਕੋਈ ਨਹੀਂ ਵੀ ਅਸੀਂ ਉਹ ਫੰਡਰ ਲਿੱਤੀਆਂ ਨੇ, ਗੱਭਣ ਲਿੱਤੀਆਂ ਨੇ, ਕੀ ਲਿੱਤ, ਠੀਕ ਹੈ ਨਾ, ਠੀਕ ਹੈ। ਹੁਣ ਪਹਿਲਾਂ ਨਿਸ਼ਾਨਾ ਹੁੰਦਾ ਵੀ ਅਸੀਂ ਫਰਜ਼ ਕਰ ਲਓ 3 ਮਹੀਨਿਆਂ ਦੀ ਜਿਹੜਾ ਫਾਰਮ ਸਕਸੈਸ ਕਰਨ ਦੇ ਚ ਆ, ਮੰਨ ਕੇ ਚਲੋ ਢੰਗ ਵੀ ਅਸੀਂ ਨਵਾਂ ਫਾਰਮ ਪਾਇਆ, ਅਸੀਂ 3-4 ਬੱਕਰੀਆਂ ਗੱਭਣ ਲਿੱਤੀਆਂ, ਤਕਰੀਬਨ 3.5-4 ਮਹੀਨਿਆਂ ਦੀਆਂ ਅਸੀਂ ਪ੍ਰੈਗਨੈਂਟ ਲੈ ਲਈਆਂ, ਠੀਕ ਹੈ। ਓਏ ਜਦੋਂ ਲੈ ਲਈਆਂ ਪ੍ਰੈਗਨੈਂਟ, 5 ਮਹੀਨੇ 5 ਦਿਨ ਜਿਹੜੀ ਬੱਕਰੀ ਆ ਉਹਦਾ ਪ੍ਰੈਗਨੈਂਸੀ ਪੀਰੀਅਡ ਹੁੰਦਾ, ਠੀਕ ਹੈ, ਜਿਹਦੇ ਵਿੱਚ ਉਹਨੇ ਬੱਚਾ ਦੇਣਾ ਹੁੰਦਾ ਕ੍ਰੋਸਿੰਗ ਹੋਣ ਤੋਂ ਸਵਾਉਣ ਤੱਕ, 5 ਮਹੀਨੇ 5 ਦਿਨਾਂ ਦਾ ਜਿਹੜਾ ਜਾਣੀ ਕਿ ਉਹਦਾ ਪੀਰੀਅਡ ਹੈ, ਠੀਕ ਹੈ। 5 ਦਿਨ ਪਹਿਲਾਂ ਵੀ ਸੂ ਪੈਂਦੀ ਹੈ, 2 ਦਿਨ ਲੇਟ ਵੀ ਵਗ ਜਾਂਦੀ ਹੈ, 10 ਦਿਨ ਪਹਿਲਾਂ ਵੀ ਸੂ ਪੈਂਦੀ ਹੈ, ਉਹ ਮੌਸਮ 'ਤੇ ਵੀ ਕੁਛ ਡਿਪੈਂਡ ਹੁੰਦਾ, ਕੁਛ ਮੰਨ ਕੇ ਚਲੋ ਵੀ ਜਾਨਵਰ 'ਤੇ ਵੀ ਡਿਪੈਂਡ ਹੁੰਦਾ ਵੀ ਕਿਵੇਂ ਹੈ, ਕੋਈ ਜ਼ਿਆਦਾ ਭਾਰੇ ਆ ਬੱਚੇ ਕਿਵੇਂ ਆ, ਜਾਂ ਗਰਮੀ ਜ਼ਿਆਦਾ ਹੈ, ਹੈ ਨਾ, ਪਹਿਲਾਂ ਵੀ ਸੂ ਪੈਂਦਾ ਜਾਨਵਰ, ਠੀਕ ਹੈ, ਠੰਡ 'ਚ ਥੋੜ੍ਹਾ ਜਿਹਾ ਲੇਟ ਸੂੰਦਾ, ਠੀਕ ਹੈ ਬਾਈ। ਹੁਣ ਉੱਥੇ ਕਾਰਨ ਕੀ ਹੈ ਬਾਈ, ਵੀ ਹੁਣ ਉਹ 4 ਬੱਕਰੀਆਂ ਅਸੀਂ ਲੈਤੀਆਂ, ਅਸੀਂ ਮੰਨ ਕਰ ਲਓ 27-27 ਹਜ਼ਾਰ ਰੁਪਏ ਦੀਆਂ ਬੱਕਰੀਆਂ ਲੈ ਲਈਆਂ, ਬੱਕਰੀਆਂ ਲੈ ਕੇ ਸਾਡੇ ਕੋਲੇ 1 ਮਹੀਨਾ 5 ਦਿਨਾਂ ਬਾਅਦ ਉਹਨਾਂ ਨੇ ਬੱਚੇ ਦਿੱਤੇ, ਠੀਕ ਹੈ, 2-2 ਬੱਚੇ ਦਿੱਤੇ, ਠੀਕ ਹੈ, ਠੀਕ ਹੈ ਨਾ। ਅਸੀਂ ਖਵਾਇਆ ਬੱਕਰੀਆਂ ਨੂੰ 1 ਮਹੀਨਾ 5 ਦਿਨਾਂ ਨਾ ਚਾਰਾਂ ਨੂੰ, ਹਾਂ, 5-1 ਹਜ਼ਾਰ ਰੁਪਏ ਅਸੀਂ ਉਹਨਾਂ ਦੀ ਖੁਰਾਕ ਦਾ ਖਰਚਾ ਕੱਢ ਲਿਆ, ਠੀਕ ਹੈ, ਨੋਰਮਲ, ਠੀਕ ਹੈ ਨਾ। ਔਰ 27 ਹਜ਼ਾਰ ਨੂੰ ਅਸੀਂ ਬੱਕਰੀ ਲੈਤੀ ਹੈ, 54-60 ਹਜ਼ਾਰ ਰੁਪਏ ਦੀਆਂ ਅਸੀਂ 4 ਬੱਕਰੀਆਂ ਲੈਤੀਆਂ, 5 ਹਜ਼ਾਰ ਖਰਾਈ ਉਹਨਾਂ ਦਾ ਆਪਣਾ ਖੁਰਾਕ ਤੇ ਲਾ ਲਓ, ਖੁਰਾਕ ਤੇ ਲਾ ਲਿਆ, 1,13,000 ਰੁਪਏ ਦਾ ਸਾਡਾ ਪ੍ਰੋਸੈਸਿੰਗ ਹੋ ਗਈ ਉਹ,
ਬਿਨਾ ਫਾਰਮ ਦੀ ਸਟਰਕਚਰ ਤੋਂ ਢਾਂਚੇ ਤੋਂ ਖੋਲੀਆਂ ਤੋਂ ਬਿਨਾ ਠੀਕ ਹੈ ਫਾਰਮ ਤੋਂ ਬਿਨਾ ਠੀਕ ਹੈ ਫਾਰਮ ਤੁਸੀਂ ਇੱਟਾਂ ਤੇ ਪੈਸਾ ਉਦੋਂ ਲਾਉਣਾ ਜਦੋਂ ਤੁਸੀਂ ਆਪਣੇ ਆਪ ਨੂੰ ਸੰਭਾਲ ਕੇ ਵੀ ਹਾਂ ਯਾਰ ਅਸੀਂ ਅੱਜ ਕਾਬਲੇ ਹੈਗੇ ਆ ਉਹ ਚੀਜ਼ ਦੇ ਨੂੰ ਸਾਂਭ ਲਾਂਗੇ ਅਸੀਂ ਫਾਰਮਿੰਗ ਕਰ ਲਾਂਗੇ ਠੀਕ ਆ ਵੀ ਉਦੋਂ ਖਰਚਾ ਕਰੋ ਹਾਂ ਕਿਉਂ ਜਿਹੜਾ ਬੱਕਰੀਆਂ ਵਾਲਾ ਫਾਰਮਾਂ ਚ ਗਰੇਟਾਂ ਚ ਕਰੋਗੇ ਤੇ ਤਗਾਈਆਂ ਤਾਂ ਚੜਦੀਆਂ ਨੇ ਨਾ ਮੈਂ ਸਾਰੇ ਕੰਮ ਆ ਵੀ ਇਹਦੀ ਤੁਹਾਨੂੰ ਮੋਡੀਫਿਕੇਸ਼ਨ ਕਰਨੀ ਪੈਣੀ ਹੈ ਥੋੜਾ ਸਾਰਾ ਸਮਾਨ ਆਹ ਵੇਸਟ ਜਾਊਗਾ ਠੀਕ ਹੈ ਦੁਬਾਰਾ ਇਹਨੂੰ ਲੈਣਾ ਕਿਸੇ ਨੇ ਨਹੀਂ ਦੁਬਾਰਾ ਤਾਂ ਹੋ ਸਕਦਾ ਤੁਸੀਂ 6 ਮਹੀਨੇ ਬਾਅਦ ਨੂੰ ਵੇਚਣਾ ਚਾਹੋ ਤੁਹਾਡਾ ਇਹ 20,000 ਇਹ ਲਾਸਟ ਜਾਊ ਠੀਕ ਹੈ ਜਾਨਵਰ ਦਾ ਜਿਹੜੇ ਲਾਸਟ ਜਾਣੇ ਨੇ ਜਾਣੇ ਹੁਣ ਉੱਥੇ ਬਈ ਗੱਲ ਕੀ ਹੈ ਆਪਾਂ 1,13,000 ਦਾ ਬਜਟ ਬਣਾਇਆ ਸੀ ਉਸ ਤੋਂ ਬਾਅਦ ਬੱਕਰੀਆਂ ਸਾਡੀਆਂ ਚਾਰੇ ਵਧੀਆ ਢੰਗ ਨਾਲ ਤਰੀਕੇ ਨਾਲ ਸੂਪੀਆਂ 8 ਬੱਚੇ ਦਿੱਤੇ ਸਾਨੂੰ ਪਹਿਲੇ 3 ਮਹੀਨੇ ਬੱਚਿਆਂ ਦੀ ਜਿਹੜੀ ਜਿਵੇਂ ਹੁਣ ਆ ਫਰਜ਼ ਕਰ ਲਓ ਸਵਾ ਤੋਂ 1.5 ਮਹੀਨੇ ਦੇ 1.5-2 ਮਹੀਨੇ ਦੇ ਬੱਚੇ ਨੇ ਜਿਹੜੀ ਇਹਨਾਂ ਦੀ ਖੁਰਾਕ ਆ ਇਹਨਾਂ ਨੇ ਜ਼ਿਆਦਾਤਰ ਤਕਰੀਬਨ 75% ਜਿਹੜੀ ਖੁਰਾਕ ਆ ਉਹਦੀ ਮਾਂ ਦੇ ਦੁੱਧ ਤੋਂ ਹੀ ਪੂਰੀ ਕਰਨੀ ਹੈ ਇਹਨਾਂ ਨੇ ਇਹਨਾਂ ਨੇ ਠੀਕ ਹੈ ਮਾੜਾ ਮੋਟਾ ਕਿਸੇ ਤੂੜੀ ਦੇ ਫੰਗ ਨੂੰ ਮੂੰਹ ਮਾਰ ਲਿਆ ਕੋਈ ਦਾਣਾ ਚੱਕ ਲਿਆ ਕੋਈ ਪੱਤਾ ਚੱਕ ਲਿਆ ਉਹਨਾਂ ਕੁ ਤੁਸੀਂ ਇਹਨਾਂ ਨੂੰ ਬਾਹਰੋਂ ਪ੍ਰੋਵਾਈਡ ਕਰਾ ਸਕਦੇ ਹੋ ਜਿਹੜੀ ਕੁਦਰਤੀ ਸਰੋਤ ਨੇ ਠੀਕ ਹੈ ਤੂਤ ਹੋ ਗਿਆ ਡੇਕ ਹੋ ਗਈ ਹੋਰ ਹੋ ਗਈ ਠੀਕ ਹੈ ਨਾ 3 ਕਿਲੋ ਤੋਂ 5 ਕਿਲੋ 3.5 ਕਿਲੋ ਤੋਂ 5 ਕਿਲੋ ਬੱਕਰੀ ਨੇ ਸੁੱਕਾ ਚਾਰਾ ਖਾਣਾ ਇੱਕ ਦਿਨ ਦੇ ਵਿੱਚ ਨੀਰਾ ਇੱਕ ਦਿਨ ਦੇ ਵਿੱਚ 5.5 ਕਿਲੋ ਤੋਂ 7.5 ਕਿਲੋ ਤੱਕ ਬੱਕਰੀ ਦੀ ਖੁਰਾਕ ਆ ਪੂਰੀ ਪ੍ਰੋਪਰ ਇੱਕ ਦਿਨ ਦੀ ਹਾਂ ਉਹ ਸਰੀਰ ਦੇ ਸਟਰਕਚਰ ਦੇ ਹਿਸਾਬ ਨਾਲ ਵੀ ਇਹ ਘੱਟ ਵੱਧਾ ਕੋਈ 5 ਖਾਊਗੀ ਕੋਈ 4 ਖਾਊਗੀ ਕੋਈ ਵੱਡੀ ਬੱਕਰੀ ਆ 6-7 ਕਿਲੋ ਵੀ ਖਾਊ ਆਪਣੇ ਕੋਲੇ 7 ਕਿਲੋ ਵਾਲਾ ਕੇਸ ਵੀ ਖੜਾ ਆ ਠੀਕ ਹੈ ਠੀਕ ਹੈ ਤੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਜੇ ਅਸੀਂ ਅੱਜ ਰਾਸਤਾਂ ਚੋਂ ਨੀਰਾ ਮੰਗਵਾਉਨੇ ਆ ਉਹ ਬਾਈ ਨੀਰਾ ਤਕਰੀਬਨ 11-12-13 ਰੁਪਏ 15 ਰੁਪਏ ਤੱਕ ਵੀ ਪਹੁੰਚ ਰਿਹਾ ਜਿਹੜਾ ਆਪਾਂ ਰਾਜਸਥਾਨ ਤੋਂ ਮੰਗਵਾਉਂਦੇ ਆ ਰਾਜਸਥਾਨ ਤੋਂ ਨੀਰਾ ਆ ਗਿਆ 1,100-1,200 ਮੂੰਗੀ ਦਾ ਗਵਾਰੇ ਦਾ ਹਰੀ ਪੱਤੀ 18 ਤੋਂ 20 ਰੁਪਏ 22 ਰੁਪਏ 24 ਰੁਪਏ ਡਬਲ ਫਿਲਟਰ ਸਿੰਗਲ ਫਿਲਟਰ ਉਹ ਜਦੋਂ ਬੰਦਾ ਫਾਰਮ ਕਰਦਾ ਹੌਲੀ ਹੌਲੀ ਚੀਜ਼ਾਂ ਦੇ ਤਜਰਬੇ ਆਉਂਦੇ ਆ ਠੀਕ ਹੈ ਹੁਣ ਤੁਸੀਂ ਉੱਥੇ ਜਾ ਕੇ ਦੇਖੋ ਵੀ ਇੱਕ ਬੱਕਰੀ ਨੇ 4 ਕਿਲੋ ਨੀਰੇ ਖਾਧਾ ਥਣ ਨੂੰ 11 ਰੁਪਏ ਲਾ ਲਓ ਆਪਾਂ 11 ਰੁਪਏ 40 ਰੁਪਈਆਂ ਦਾ ਨੀਰਾ ਹੋ ਗਿਆ ਘੱਟ ਤੋਂ ਘੱਟ 1/2 ਕਿਲੋ ਫੀਡ ਹੋ ਗਈ ਠੀਕ ਹੈ 1/2 ਕਿਲੋ ਫੀਡ ਜੇ ਆਪਾਂ ਲਾਈਏ ਨਾਰਮਲ ਹਿਸਾਬ ਲਾ ਲਓ 28 ਰੁਪਏ ਨੂੰ ਕਿਲੋ ਲਾ ਲਓ ਵਾਲੀ ਤੇਜ਼ ਫੀਡ ਨਾ ਬਣਾਓ ਕਿਉਂਕਿ ਜਿਹੜੀ ਮੱਝਾਂ ਦੀ ਫੀਡ ਹੈ ਉਹ 15-17-18% ਪ੍ਰੋਟੀਨ ਲੈਵਲ 'ਚ ਕੰਮ ਕਰਦੀ ਹੈ ਠੀਕ ਹੈ ਜਿਹੜੀ ਬੱਕਰੀ ਲਈ ਹੈ 12-14% 12-14% ਪ੍ਰੋਟੀਨ ਲੈਵਲ ਚਾਹੀਦਾ ਇਹਦਾ ਤੇ ਹੁਣ ਅਸੀਂ ਮੱਝ ਵਾਲੀ 30-32 ਰੁਪਏ ਪੈਂਦੀ ਹੈ ਫੀਡ ਲਾ ਲਓ ਤੇ ਫਰਜ਼ ਕਰ ਲਓ ਵੀ ਜਿਹੜੀ ਮੰਨ ਕੇ ਚੱਲੋ ਆਪਾਂ ਦੇਖੀਏ ਫੀਡ ਪੈਂਦੀ ਆ ਬੱਕਰੀ ਵਾਲੀ 28 ਰੁਪਏ ਹੈ 28 ਰੁਪਏ ਜੇ 1/2 ਕਿਲੋ ਫੀਡ ਵੀ ਅਸੀਂ ਪ੍ਰੈਗਨੈਂਸੀ ਫੀਡ ਚ ਉਹਨੂੰ ਦਿੰਨੇ ਆ ਚੰਗੀ ਖੁਰਾਕ ਦਿੰਨੇ ਆ ਤਾਂ 14 ਰੁਪਈਆਂ ਦੀ ਫੀਡ ਲਾ ਲਓ ਠੀਕ ਹੈ 47 ਤੇ 14 ਬਾਈ ਜੀ 58 ਰੁਪਏ ਹੋ ਗਏ ਹਲੇ ਜਿਹੜੀ ਤੁਸੀਂ ਉਹਦੇ ਉੱਤੇ ਕੇਅਰ ਕਰਨੀ ਹੈ ਉਹ ਲੱਗ ਹੈ ਉਹ ਲੱਗ ਆ ਮਹੀਨੇ ਦੇ 20-30 ਰੁਪਈਏ ਬਾਹਲੇ ਨਾ ਮੰਨ ਕੇ ਚੱਲੋ ਹਫ਼ਤੇ ਦੇ 2 ਰੁਪਈਏ 3 ਰੁਪਈਏ ਮੈਡੀਕਲ ਟ੍ਰੀਟਮੈਂਟ ਚ ਘਾਲ ਲਓ 9 ਰੁਪਏ ਮਹੀਨਾ ਤੁਸੀਂ ਮੈਡੀਕਲ ਖਰਚਾ ਲਾ ਲਓ ਠੀਕ ਹੈ ਜਾਨਵਰ ਦਾ ਠੀਕ ਹੈ ਠੀਕ ਹੈ ਨਾ ਮੈਡੀਕਲ ਦੀ ਕੋਈ ਇਹ ਹੁਣੀ ਹੈਗਾ ਵੀ ਮੈਡੀਕਲ ਖਰਚਾ ਤਾਂ ਸਾਡੀ ਜੇਬ ਚੋਂ ਪੈਸਾ ਤਾਂ ਗਿਆ ਨਾ ਭਾਵੇਂ ਹੋਰ 9 ਰੁਪਈਆਂ ਦੇ ਹਿਸਾਬ ਚ ਗਿਆ ਰੁਪਈਏ ਰੁਪਈਏ ਦੇ ਹਿਸਾਬ ਦਾ ਖਰਚਾ ਰੱਖਣਾ ਪੈਣਾ ਠੀਕ ਹੈ ਜਾਊ ਤਾਂ ਜੇਬ ਚੋਂ ਜਾਊ ਤਾਂ ਸਾਡੀ ਇਨਕਮ ਚੋਂ ਜਿਹੜਾ ਸਾਡੇ ਕੋਲੇ ਪੈਸਾ ਹੈ ਸਾਡੇ ਬਜਟ ਦੇ ਵਿੱਚੋਂ ਖਰਚਾ ਹੋਣਾ ਗਿਣਨਾ ਤਾਂ ਸਾਨੂੰ ਪੈਣਾ ਹੀ ਹੈ ਨਾ ਔਰ ਆਉਣ ਵਾਲਾ ਜਿਹੜੀ ਸਾਡੇ ਕੋਲ ਇਨਕਮ ਆਉਣੀ ਆ ਉਹ ਸਾਨੂੰ ਸਾਰੀ ਉਹਤੇ ਪ੍ਰੋਪਰ ਤਰੀਕੇ ਨਾਲ ਵੰਡਣੀ ਪੈਣੀ ਹੈ ਫੀਡ ਦਾ ਕਿੰਨਾ ਸੀ ਲੇਬਰ ਦਾ ਕਿੰਨਾ ਪਿਆ ਮੈਡੀਕਲ ਟ੍ਰੀਟਮੈਂਟ ਕਿੰਨਾ ਪਿਆ ਫੀਡ ਦਾ ਮੰਨ ਕੇ ਚਲੋ ਕਿੰਨਾ ਪਿਆ ਸਾਰੀਆਂ ਚੀਜ਼ਾਂ 'ਚ ਉਹਨੂੰ ਡਿਵਾਈਡ ਕਰਕੇ ਜਿਹੜੀ ਸਾਡੇ ਕੋਲ ਬਾਕੀ ਬਚ ਗਈ ਉਹਨੂੰ ਅਸੀਂ ਇਨਕਮ ਮੰਨ ਸਕਦੇ ਹਾਂ ਜਦੋਂ ਸਾਰਾ ਖਰਚਾ ਕੱਢਤਾ ਹਾਂ ਤੇ ਜਿਹੜਾ ਇਸ ਤੋਂ ਬਾਅਦ ਬਚੇ ਆਪਣੇ ਲਵੇ ਹਾਂ ਉਹ ਇਨਕਮ ਆ ਕਿੰਨੇ ਦਾ ਸੀ ਜਾਨਵਰ ਲੈਤਾ ਸੀ ਹੁਣ ਉਹ ਗੱਲ ਵੀ 4 ਬੱਚੇ ਸਾਡੇ ਕੋਲੇ ਆ ਗਏ ਹੁਣ ਸਾਡੇ ਕੋਲੇ ਮੰਨ ਕੇ ਚਲੋ ਵੀ 3 ਮਹੀਨਿਆਂ ਦਾ ਬੱਚਾ ਬਾਹਲਾ ਮਹਿੰਗਾ ਨਾ ਲਓ 55-61,000 ਰੁਪਏ ਦੀ ਐਵਰੇਜ ਲਾ ਲਓ 4 ਬੱਕਰੀਆਂ ਨੇ 8 ਬੱਚੇ ਦਿੱਤੇ ਆ 8-48,000 ਰੁਪਏ ਸਾਡੇ ਕੋਲੇ ਆ ਗਿਆ 48,000 ਅਸੀਂ 3 ਮਹੀਨਿਆਂ ਦੇ ਵਿੱਚ ਖਰਚਾ ਕੀ ਕੀਤਾ ਸੀਗਾ ਮੰਨ ਕੇ ਚਲੋ 1,08,000 ਦੀਆਂ ਬੱਕਰੀਆਂ ਲੈਤੀਆਂ ਸੀ ਸਟਾਰਟਿੰਗ ਕੀਤੀ ਸੀ ਠੀਕ ਹੈ ਨਾ ਉਸ ਤੋਂ ਬਾਅਦ ਬੱਕਰੀਆਂ ਤੇ ਅਸੀਂ ਕੀ ਕੀਤਾ ਸੀਗਾ ਮੰਨ ਕੇ ਚਲੋ ਫੀਡ ਦਾ ਖਰਚਾ ਲਾ ਲਓ 5,000 ਰੁਪਏ 5,000 ਰੁਪਏ ਠੀਕ ਹੈ ਨਾ ਤੇ ਸਾਡਾ ਕੀ ਹੋ ਗਿਆ ਹੁਣ ਉੱਥੇ 1,13,000 ਰੁਪਏ ਸਾਡਾ ਖਰਚ ਸੀ 48-50,000 ਦੇ ਸੀ ਬੱਚੇ ਵੇਚਦੇ 3 ਮਹੀਨਿਆਂ ਚ ਠੀਕ ਹੈ ਨਾ 50,000 ਦੇ ਤੁਸੀਂ ਬੱਚੇ ਵੇਚਦੇ ਔਰ ਤੁਹਾਡੇ 1,13,000 ਚੋਂ 50,000 ਨਿਕਲਿਆ 78-80,000 ਰੁਪਇਆ ਤੁਹਾਡਾ ਜਿਹੜਾ ਤੁਹਾਡਾ ਫਾਰਮ ਸੀ ਉਹ ਜਿਹੜਾ ਬਜਟ ਸੀ ਪਹਿਲਾਂ 1,25,000-1,15,000 ਦੇ ਗ੍ਰੇਡ 'ਚ ਖੜਾ ਸੀਗਾ ਤੇ ਉਹਦੇ ਵਿੱਚੋਂ ਤੁਸੀਂ 50,000 ਰੁਪਇਆ ਆਪਣਾ ਘਟਾ ਲਓ ਤੇ ਤਕਰੀਬਨ
50,000 ਥੱਲੇ ਡਾਊਨ ਚਾ ਕੇ ਤੁਹਾਡੇ ਪਰਮ ਗਰੋਥ ਚ ਖੜ ਗਿਆ ਗਰੋਥ ਚ ਹੋ ਗਿਆ ਬੱਕਰੀਆਂ ਤੁਹਾਡੇ ਕੋਲੇ 4 ਤੋਂ 50,000 ਘੱਟ ਕੀਮਤ ਚਾ ਕੇ ਖੜ ਗਈਆਂ ਠੀਕ ਹੈ ਉਹਨੂੰ ਤੁਸੀਂ ਮੰਨ ਕੇ ਚਲੋ ਆਪਣੀ ਬੱਕਰੀਆਂ ਦੀ ਕੀਮਤ ਚੁੱਟਾ ਲਓ ਬੱਕਰੀਆਂ ਨੇ ਖਾਣਾ ਰੂਟੀਨ ਚ ਹੈ ਫਿਰ ਜਦੋਂ ਅਸੀਂ 1 ਰੁਪਏ ਦਾ ਖਰਚਾ ਜੋੜਨਾ ਹੈ ਫਿਰ ਸਾਨੂੰ ਜੇ ਕੋਈ ਸਾਨੂੰ ਜਾਨਵਰ 5 ਰੁਪਏ ਦੀ ਇਨਕਮ ਵੀ ਦਿੰਦਾ ਸਾਨੂੰ ਉਹ ਵੀ ਜੋੜਨੀ ਪਊ ਠੀਕ ਹੈ ਨਾਰਮਲ ਬੱਕਰੀ ਬਾਲਾ ਗੱਪਨਾ ਮਰੋ ਕਹਿੰਦਾ 5 ਲੀਟਰ 7 ਲੀਟਰ ਦੁੱਧ 25,000 ਦਾ ਮੇਵਣਾ 15,000 ਦਾ ਸਟਾਰਟਿੰਗ ਅਸੀਂ ਉੱਥੇ ਨਹੀਂ ਲੈ ਕੇ ਜਾਣੀ ਕਿਉਂ ਉਹੇ ਜੇ ਅਸੀਂ ਘੱਟੋ ਘੱਟ 3 ਸਾਲ ਕੰਮ ਕਰਕੇ ਉਸ ਤੋਂ ਬਾਅਦ ਸਾਡੀ ਸੋਚ ਬਣੂਗੀ ਉਸ ਤੋਂ ਪਹਿਲਾਂ ਜਿਆਦਾ ਕਾਲੇ ਹੋ ਕੇ ਅਸੀਂ ਐਡਵਾਂਸ ਪੈਸਾ ਲਾਵਾਂਗੇ ਤਾਂ ਅਸੀਂ ਫਾਰਮ ਦੇ ਦਾਇਰੇ 'ਚ ਰਹਿ ਕੇ ਕੰਮ ਨਹੀਂ ਕਰ ਰਹੇ ਅਸੀਂ ਆਪਣੇ ਹੋਸ਼ ਔਰ ਹਵਾਸ ਨਾਲ ਕੰਮ ਨਹੀਂ ਕਰ ਰਹੇ ਅਸੀਂ ਕਿਸੇ ਫੁਕਰ ਪਾਣੀ ਹਵਾ ਦੇ ਬੋਲੇ ਦਾ ਸ਼ਿਕਾਰ ਹੋ ਰਹੇ ਹਾਂ ਠੀਕ ਹੈ ਜਿੰਨਾ ਟਾਈਮ ਅਸੀਂ ਪਰਫੈਕਟ ਹੀ ਨਹੀਂ ਸਾਨੂੰ ਪਤਾ ਹੀ ਨਹੀਂ ਵੀ ਉਹ ਜਾਨਵਰ ਬੰਦਾ 50,000 ਮੰਗਦਾ ਉਹ 50,000 ਦਾ ਹੈਗਾ ਠੀਕ ਹੈ ਜਦੋਂ ਇਹੀ ਨਹੀਂ ਪਤਾ ਆਪਾਂ ਨੂੰ ਇਹ ਨਹੀਂ ਪਤਾ ਜੇ ਉਦੋਂ ਪਹਿਲਾਂ ਅਸੀਂ ਫਾਹਾ ਲੈਣਾ ਨਾ ਮਹਿੰਗਾ ਜਾਨਵਰ ਲੈਣ ਦਾ ਤਾਂ ਅਸੀਂ ਅੱਡੀਆਂ ਚੱਕ ਕੇ ਫਾਹਾ ਲੈਂਦੇ ਹਾਂ ਠੀਕ ਹੈ ਇਹ ਮਾਰ ਪੈਂਦੀ ਹੈ ਫਾਰਮਰ ਨੂੰ ਪਹਿਲੀ ਮਾਰ ਇਹੀ ਪੈਂਦੀ ਹੈ ਸਭ ਤੋਂ ਵੱਡੀ ਮਾਰ ਇਹ ਹੈ ਜਦੋਂ ਬੱਕਰੀ ਲੈਣੀ ਆ ਪ੍ਰੈਗਨੈਂਟ ਲਓ 3.5 ਮਹੀਨੇ ਤੋਂ 2.5 ਮਹੀਨੇ ਤੋਂ ਪਲੱਸ ਬੱਕਰੀ ਦਾ ਪਤਾ ਲੱਗਦਾ ਵੀ ਇਹ ਪ੍ਰੈਗਨੈਂਟ ਹੈ ਠੀਕ ਹੈ ਦੁੱਧ ਖਾਰਾ ਹੋ ਜਾਂਦਾ ਹੈ ਦੁੱਧ ਡਰਾਈ ਕਰਨ ਲੱਗ ਜਾਂਦੀ ਹੈ ਬੱਕਰੀ ਔਰ ਜਿਹੜੇ ਆਪਦੀ ਉਹਦੀ ਮੰਨ ਕੇ ਚੱਲੋ ਬੱਚੇਦਾਨੀ ਵਾਲਾ ਪਾਸਾ ਹੁੰਦਾ ਹੈ ਉਹ ਮੂਵਮੈਂਟ ਵੀ ਦੇਣ ਲੱਗ ਜਾਂਦਾ ਥੋੜੀ ਬਹੁਤੀ ਜਿੱਥੋਂ ਤੱਕ ਬੰਦਿਆਂ ਨੂੰ ਸਮਝ ਆ ਜਾਂਦੀ ਹੈ ਠੀਕ ਹੈ ਵੇਖ ਗੱਪਣ ਆ ਜਾਂਦੇ ਆ ਪੂਸ ਦੇ ਵਿੱਚ ਟੋਏ ਪੈ ਜਾਂਦੇ ਆ ਬੱਕਰੀ ਚਾਰਾ ਜਿਆਦਾ ਕਰਨ ਲੱਗ ਜਾਂਦੀ ਹੈ ਹਨਾ ਉਹ ਚੀਜ਼ਾਂ ਦਾ ਫਰਕ ਹੋ ਜਾਂਦਾ ਭਾਰ ਆਪਾਂ ਨੂੰ ਦਿਖਾਉਣ ਲੱਗ ਜਾਂਦੀ ਭਾਰ ਆਪਾਂ ਨੂੰ ਦਿਖਾਉਣ ਲੱਗ ਜਾਂਦੀ ਆ ਹੁਣ ਨਵਾਂ ਫਾਰਮਰ ਦਾ ਫੇਲ ਕਿੱਥੇ ਹੋਇਆ ਬੰਦੇ ਨੂੰ 4 ਬੱਕਰੀਆਂ ਦਿੱਤੀਆਂ ਚਾਰੋਂ ਹੀ ਖਾਲੀ ਦਿੱਤੀਆਂ 1.5 ਮਹੀਨੇ ਦੀਆਂ ਗੱਪਣ ਕਹਿ ਕੇ ਦਿੱਤੀਆਂ ਬੱਕਰੀਆਂ ਖਾਲੀ ਨੇ ਹੁਣ ਉਹ ਬੰਦਾ ਆਸ 'ਚ ਖੜਾ ਰਹਿੰਦਾ ਪਹਿਲਾਂ ਤਾਂ 3-4 ਮਹੀਨੇ ਨਵਾਂ ਵੀ ਇਹ ਗੱਬਣ ਨੇ ਗੱਬਣ ਨੇ 4 ਮਹੀਨੇ ਖੁਰਾਕ ਪਾਈ ਜਾਂਦਾ ਜਦੋਂ ਨਹੀਂ ਸੁਣੀਆਂ ਫਿਰ ਉਹ ਕਿਸੇ ਫਾਰਮਰ ਨੂੰ ਫੋਨ ਲਾਉਂਦਾ ਠੀਕ ਹੈ ਵੀ ਬਾਈ ਯਾਰ ਮੈਨੂੰ ਗੱਬਣ ਕਹੇ ਸੀ ਫੰਡਰ ਨੇ ਫੰਡਰ ਨਿਕਲ ਗਈਆਂ 5 ਮਹੀਨੇ ਉਹਨੇ 5-5,000 ਰੁਪਏ ਖੁਰਾਕ ਖਵਾਤੀ ਲੱਭੜ ਗਈ ਗੱਲ ਹੁਣ ਜੇ 1,000 ਰੁਪਇਆ ਵੀ ਮਹੀਨੇ ਖਰਚਾ ਲਾਉਣੇ ਹੋ ਤੁਸੀਂ ਤਾਂ 5 ਮਹੀਨੇ 'ਚ ਇੱਕ ਬੱਕਰੀ ਨੇ 5,000 ਖਾ ਲਿਆ ਠੀਕ ਹੈ ਠੀਕ ਹੈ ਨਾ ਚਾਰੇ ਬੱਕਰੀਆਂ ਨੇ 20,000 ਉਹਦਾ ਹੋਰ ਸ਼ਕਤਾ 20,000 ਰੁਪਇਆ ਐਕਸਟਰਾ ਪੈ ਗਿਆ ਉੱਤੇ ਖਰਚਾ ਪੈ ਗਿਆ ਨਾ ਹੁਣ ਉਹ ਤੋਂ ਬਾਅਦ ਹਲੇ ਉਹ ਬੰਦੇ ਨੇ ਉਹ ਹੀਟ ਚ ਆਉਣਗੀਆਂ ਕਰਾਉਸ ਕਰਾਊ ਔਰ ਫੇਰ 5 ਮਹੀਨੇ 5 ਦਿਨ ਵੇਟ ਕਰੂ ਔਰ 3 ਮਹੀਨਿਆਂ ਬਾਅਦ ਫੇਰ ਬੱਚੇ ਦੇਊ ਪਹਿਲਾਂ ਤਾਂ ਉਹ ਪਹਿਲੇ 5 ਮਹੀਨਿਆਂ ਦੇ ਲੋਸ ਚ ਹੈ ਫੇਰ ਹਲੇ ਉਹਦੇ ਮੂਹਰੇ ਫੇਰ 5 ਮਹੀਨੇ ਪ੍ਰੈਗਨੈਂਟ ਹੋਣ ਤੋਂ ਬਾਅਦ 5 ਮਹੀਨੇ 5 ਦਿਨ ਪਏ ਨੇ ਹਜੇ ਉਹ ਆਏ ਨਹੀਂ ਪਤਾ ਵੀ ਰੈਗੂਲਰ ਚੱਲਦਾ ਨਾ ਵੀ ਗੱਬਣ ਰਹਿਣ ਜਾਂ ਨਾ ਰਹਿਣ ਜਾਂ ਨਾ ਰਹਿਣ ਇਹ ਵੀ ਹੋ ਸਕਦਾ ਖਰਚਾ ਤਾਂ ਰੈਗੂਲਰ ਚੱਲ ਰਿਹਾ ਹੈ ਖਰਚਾ ਤਾਂ ਹੋ ਹੁਣ ਹੋਣਾ ਪਊ ਹੁਣ ਜੇ ਸੋਚੇ ਬੰਦਾ ਅੱਜ 1 ਮਹੀਨੇ ਦੀਆਂ ਬੱਕਰੀਆਂ ਸੂਣ ਵਾਲੀਆਂ ਲੈਂਦਾ ਹੈ ਜਦੋਂ ਨੂੰ ਉਹ ਬੰਦੇ ਨੇ ਅਣਜਾਣਪਣੇ ਵਾਲੇ ਬੰਦੇ ਨੇ ਉੱਥੇ ਜਾ ਕੇ ਬੱਕਰੀਆਂ ਕ੍ਰੋਸ ਕਰਾਉਣੀਆਂ ਨੇ ਜਿਹੜੇ ਬੰਦੇ ਨੂੰ ਪਰਫੈਕਟ ਅੱਜ ਗੱਬਣ ਬੱਕਰੀਆਂ ਮਿਲ ਗਈਆਂ ਉਦੋਂ ਤੱਕ ਉਹਦੇ ਬੱਚਿਆਂ ਦੀ ਗਰੋਥ 9-9 ਮਹੀਨੇ ਹੋਊਗੀ ਠੀਕ ਹੈ ਅੱਜ 9 ਤੋਂ 10 ਮਹੀਨਿਆਂ ਦਾ ਬੱਚਾ 12-13,000 ਰੁਪਏ ਦੇ ਜੇ 4 ਬੱਕਰੀਆਂ ਦੇ 8 ਬੱਚੇ ਪੈਦਾ ਹੁੰਦੇ ਹੈ 1 ਸਾਲ ਦੇ ਵਿੱਚ ਬੰਦੇ ਦਾ ਘੱਟੋ ਘੱਟ 1,15,000 ਰੁਪਇਆ ਵਾਪਸ ਕਰਦੇ ਹੈ ਇਹ ਬੱਕਰੀ ਦੀ ਉਹ ਕਮਾਈ ਹੈ ਜਿਹੜਾ ਕਹਿੰਦੇ ਆ ਵੀ ਵਰਲਡ ਦੀ ਕੋਈ ਬੈਂਕ ਨਹੀਂ ਜਿਹੜੀ ਬੱਕਰੀ ਨੂੰ ਪੈਸਾ ਡਬਲ ਕਰਕੇ 1 ਸਾਲ 'ਚ ਮੋੜ ਜੇ